हेलो स्टूडेंट्स, वेलकम टू दिस लेक्चर सीरीज़ इन सोशल क्लासेस। असी अपने पिछले वीडियो विच सोशल कंट्रोल दी इंट्रो, मीनिंग ते डेफिनेशंस डिस्कस कीतियां। अज असी अपने इस वीडियो विच फॉर्म्स और टाइप्स और काइंड्स ऑफ सोशल कंट्रोल डिस्कस करन जा रहे हैं। विभिन्न सोशियोलॉजिस्ट ने सोशल कंट्रोल दियाँ किस्मां भी अलग अलग दित्तियां हन, जो कि इस तरह हन। फर्स्ट है किम्बल यंग के अनुसार। किम्बल यंग ने सोशल कंट्रोल दियाँ दो किस्मां दसियां हन। फस्ट है पॉजिटिव कंट्रोल, जिसनों सकारात्मक नियंत्रण। दूसरा है नैगेटिव कंट्रोल, जिसनों नकारात्मक नियंत्रण भी किया जाता है। सकारात्मक नियंत्रण पॉजिटिव कंट्रोल उसनों किया जाता है जिस दे द्वारा व्यक्ति इस करके किसी विशेष प्रकार का बिहेवियर करते हैं ता कि उन्होंने रिवॉर्ड मिल सके, जिमें कि प्रशंसा के रूप में, धन्यवाद, शाबाशी आदि के रूप में। फॉर एग्जाम्पल, फौजी लड़ाई करते समय अपनी जान की भी परवाह नहीं करते, उन्होंने इस दे बदले विच बहादुरी ते काफ़ी इज्जत भी मिलती है। इस तरह वो इस खुशी दे विच हमेशा समाज के बनाए हुए कानूनों की पालना करन दी कोशिश करते रहते हैं। एंड सैकेंड पॉइंट, नैगेटिव कंट्रोल। नैगेटिव कंट्रोल जिसनों के नकारात्मक नियंत्रण भी किया जाता है, जिस दे विच सज़ा का डर हुंदा है। व्यक्ति नूं यह पता हुंदा है जेकर वह समाज के उल्ट जां गलत काम करेगा तो उसनों पनिशमेंट मिलेगी। यह पनिशमेंट व्यंग, मजाक उड़ाना, क्रिटिसाइज करना, जेल, जुर्माना, मौत की सज़ा आदि के रूप में हो सकती है। फॉर एग्जाम्पल, चोरी करना, किसी का कतल करना वगैरह अजिहियां क्रियावां हुंदियां जिन्हां नूं व्यक्ति करन तो डरता है। भाव कि इस प्रकार के कंट्रोल दे विच व्यक्ति नूं डराया जांदा है तां कि उह गलत काम ना करे। सोशल कंट्रोल की दूजी किस्म लूबर एल बरनार्ड अते सी एच कूले दे द्वारा उन्हां दी बुक सोशल कंट्रोल दे विच दित्ती गई है, जिसनों के उन्होंने दो भागों के वंडिया। एक है कॉन्शियस अते दूसरा अनकॉन्शियस, चेतन अते अचेतन नियंत्रण। असी अपने रोज़ाना जीवन के व्यवहार को मुख्य तौर पर दो भागों के वंड सकते हैं, कॉन्शियस अते अनकॉन्शियस। कुछ व्यवहार अजे हुंदे है जिन्हां दे प्रति असी वधेरे सुचेत हुंदे आ अते ध्यान रखदे आ कि उन्हां नूं निभाउण दे विच साडे तो कोई गलती ना हो जावे। फॉर एग्जाम्पल, एक क्लर्क ऑफिस विच अपने बॉस की कुर्सी ते नहीं बैठदा, सगों उन्हां कुर्सियां ते ही बैठदा है जो क्लर्कां दे लई हुंदियां। इस तरह उस स्थिति नूं समझ के काम करदा है। दूजे पासे कुछ बिहेवियर अजे हुंदे है जो साडी पर्सनैलिटी, आदर्शां, कदरां कीमतां दा हिस्सा बन चुके हुंदे है, जिन्हां दा साडे दिमाग दे उपर स्थाई प्रभाव बन चुक्या हुंदा है। उन्हां दी पालना करन लई सानू वधेरे सोचना नहीं पैंदा, सगों ओह बिहेवियर असी अपने आप ही करदे जांदे हां। इस तरह इस नूं सुचेत जागरूक विहार किया जाता है। नियंत्रण करन वाली इस व्यवस्था नूं ही चेतन नियंत्रण, कॉन्शियस कंट्रोल दा नाम दिता गया है। दूजा है अनकॉन्शियस। इस स्थिति विच जिस विच असी अचेतन अते सुभाविक रूप विच आचरण करते हैं, नियंत्रण दी व्यवस्था नूं अचेतन नियंत्रण कहिंदे हन। जाति व्यवस्था विच खाण पीण, छूछात अते विआह दे नियमां दी पालना चेतन नियंत्रण दी उदाहरण है। प्रथावां, कानूनां अते लोकाचार द्वारा कीता जाण वाला नियंत्रण चेतन नियंत्रण हुंदा है, क्योंकि उन्हां नूं लागू करदे समय असी उन्हां दी उपयोगता अते लाभां नूं ध्यान दे विच रखदे हां। दूजे पासे ट्रेडिशन, संस्कार, धार्मिक विश्वासां द्वारा समाज विच अनकॉन्शियस कंट्रोल रखिया जांदा है, क्योंकि इन्हां दे नाल संबंधित रूल्स की पालना व्यक्ति की शख्सियत का अंग बन चुकी हुंदी है। व्यक्ति अपने आप ही उन्हां दी पालना करन लग पैंदे है। आधुनिक समय जे असी देखिए तां कानून की महत्ता वधन कारण चेतन नियंत्रण, कॉन्शियस कंट्रोल की महत्ता भी दिनों दिन वधती जा रही है। इस तो बाद प्रसिद्ध सोशियोलॉजिस्ट हेज के अनुसार समाजिक नियंत्रण दियां दो किस्मां हन। एक है कंट्रोल बाय सेंक्शन, स्वीकृति द्वारा नियंत्रण। दूसरा है कंट्रोल बाय सोशलाइजेशन एंड एजुकेशन, समाजीकरण अते सिक्ख्या दे द्वारा नियंत्रण। कंट्रोल बाय सेंक्शन ओ हुंदा है जिस दे विच समाज दे बनाए हुए रूल्स की पालना करन वाले नूं प्राइज दिता जांदा है, निजमां दे विरुद्ध चलण वाले नूं सज़ा भी दिती जाती है। दूसरा है
ਕੰਟਰੋਲ ਬਾਈ ਸੋਸ਼ਲਾਈਜੇਸ਼ਨ ਐਂਡ ਐਜੂਕੇਸ਼ਨ, ਜਿਸ ਦੇ ਵਿੱਚ ਸਮਾਜ ਦੇ ਮੈਂਬਰਾਂ ਦੇ ਵਿਚਾਰਾਂ, ਵਿਸ਼ਵਾਸਾਂ ਆਦਿ ਨੂੰ ਇਸ ਪ੍ਰਕਾਰ ਬਣਾ ਦਿੱਤਾ ਜਾਂਦਾ ਕਿ ਸਮਾਜਿਕ ਰੀਤੀ ਰਿਵਾਜ਼ਾਂ ਦੇ ਅਨੁਕੂਲ ਹੋਵੇ। ਕਾਰਲ ਮੈਨਹਿਮ ਨੇ ਸੋਸ਼ਲ ਕੰਟਰੋਲ ਨੂੰ ਵੀ ਦੋ ਭਾਗਾਂ ਵਿੱਚ ਵੰਡਿਆ ਹੈ, ਡਾਇਰੈਕਟ ਐਂਡ ਇਨਡਾਇਰੈਕਟ ਕੰਟਰੋਲ। ਡਾਇਰੈਕਟ ਕੰਟਰੋਲ, ਜਿਸ ਨੂੰ ਕਿ ਪ੍ਰਤੱਖ ਨਿਯੰਤਰਣ ਵੀ ਕਿਹਾ ਜਾਂਦਾ, ਇਸ ਤੋਂ ਭਾਵ ਅਜਿਹੇ ਨਿਯੰਤਰਣ ਤੋਂ ਹੈ ਜੋ ਵਿਅਕਤੀ ਅਤੇ ਉਸਦੇ ਬਹੁਤ ਨੇੜੇ ਦੇ ਵਿਅਕਤੀਆਂ ਦੁਆਰਾ ਲਾਗੂ ਕੀਤਾ ਜਾਂਦਾ, ਜਿਵੇਂ ਕਿ ਮਾਤਾ ਪਿਤਾ, ਮਿੱਤਰ, ਗੁਰੂਆਂ ਜਾਂ ਅਧਿਆਪਕਾਂ ਜਾਂ ਗੁਆਂਢੀਆਂ ਦੇ ਦੁਆਰਾ ਕੀਤਾ ਜਾਣ ਵਾਲਾ ਕੰਟਰੋਲ। ਇਹ ਕੰਟਰੋਲ ਪ੍ਰਸ਼ੰਸਾ, ਆਲੋਚਨਾ, ਸਨਮਾਨ ਜਾਂ ਪੁਰਸਕਾਰ ਦੇ ਰੂਪ ਵਿੱਚ ਕੀਤਾ ਜਾਂਦਾ। ਇਸ ਕਿਸਮ ਦੇ ਨਿਯੰਤਰਣ ਦਾ ਪ੍ਰਭਾਵ ਡੂੰਘਾ ਅਤੇ ਸਥਾਈ ਹੁੰਦਾ, ਕਿਉਂਕਿ ਇਹ ਹੀ ਵਿਅਕਤੀ ਦੇ ਸਮਾਜੀਕਰਨ, ਸੋਸ਼ਲਾਈਜੇਸ਼ਨ ਦਾ ਮੀਡੀਅਮ ਹੁੰਦਾ, ਉਸਦਾ ਮਾਧਿਅਮ ਹੁੰਦਾ। ਦੂਸਰਾ ਹੈ ਅਪ੍ਰਤੱਖ ਸਮਾਜਿਕ ਨਿਯੰਤਰਣ। ਕਾਰਲ ਮੈਨਹਿਮ ਨੇ ਇਸ ਦੇ ਵਿੱਚ ਦੱਸਿਆ ਕਿ ਇਹ ਉਹ ਨਿਯੰਤਰਣ ਹੈ ਜਿਹੜਾ ਵੱਖੋ ਵੱਖਰੀਆਂ ਸੰਸਥਾਵਾਂ ਅਤੇ ਸਮੂਹਾਂ ਦੇ ਦੁਆਰਾ ਸਮਾਜ ਦੇ ਮੈਂਬਰਾਂ ਉੱਪਰ ਲਗਾਇਆ ਜਾਂਦਾ। ਇਸ ਪ੍ਰਕਾਰ ਦਾ ਨਿਯੰਤਰਣ ਜ਼ਿਆਦਾਤਰ ਸਮੂਹ ਦੀ ਭਲਾਈ ਦੇ ਲਈ ਹੁੰਦਾ। ਆਧੁਨਿਕ ਕੰਪਲੈਕਸ ਸੁਸਾਇਟੀ ਦੇ ਵਿੱਚ ਇਸ ਪ੍ਰਕਾਰ ਦਾ ਕੰਟਰੋਲ ਪਾਇਆ ਜਾਂਦਾ। ਇਸ ਵਿੱਚ ਲੋਕ ਰਾਏ, ਪਬਲਿਕ ਓਪੀਨੀਅਨ ਅਤੇ ਲਾਜ਼ ਆਦਿ ਆ ਜਾਂਦੇ ਹਨ। ਨੈਕਸਟ ਹੈ ਗੁਰਵਿਚ ਦੇ ਦੁਆਰਾ ਸਮਾਜਿਕ ਨਿਯੰਤਰਣ ਦੀਆਂ ਕਿਸਮਾਂ। ਇਸ ਨੇ ਸੋਸ਼ਲ ਕੰਟਰੋਲ ਨੂੰ ਚਾਰ ਭਾਗਾਂ ਦੇ ਵਿੱਚ ਵੰਡਿਆ ਹੈ, ਜਿਸ ਦੇ ਵਿੱਚ ਫਸਟ ਹੈ ਔਰਗੇਨਾਈਜ਼ਡ ਸੋਸ਼ਲ ਕੰਟਰੋਲ, ਸੰਗਠਿਤ ਸਮਾਜਿਕ ਨਿਯੰਤਰਣ। ਇਸ ਤੋਂ ਭਾਵ ਵਿਅਕਤੀਆਂ ਦੇ ਵਿਵਹਾਰ 'ਤੇ ਨਿਯੰਤਰਣ ਰੱਖਣ ਦੇ ਉਹ ਨਿਯਮ ਹੁੰਦੇ ਹੈ ਜਿਨ੍ਹਾਂ ਦਾ ਵਿਕਾਸ ਜਾਂ ਨਿਰਮਾਣ ਵਿਸ਼ੇਸ਼ ਨਿਯਮਬੱਧ ਤਰੀਕੇ ਦੇ ਨਾਲ ਕੀਤਾ ਜਾਂਦਾ। ਵੱਖ ਵੱਖ ਸੰਸਥਾਵਾਂ ਜਿਵੇਂ ਐਜੂਕੇਸ਼ਨ, ਧਰਮ, ਰਾਜਨੀਤੀ ਆਦਿ ਦੇ ਨਿਯਮ ਸਮਾਜਿਕ ਕੰਟਰੋਲ ਦੀ ਇਸੇ ਕਿਸਮ ਦੇ ਅਧੀਨ ਆਉਂਦੇ ਹੈ। ਦੂਸਰਾ ਹੈ ਅਸੰਗਠਿਤ, ਅਨਔਰਗੇਨਾਈਜ਼ਡ ਸੋਸ਼ਲ ਕੰਟਰੋਲ। ਇਸ ਦੇ ਵਿੱਚ ਸੰਸਕ੍ਰਿਤਿਕ ਨਿਯਮਾਂ ਨੂੰ ਸ਼ਾਮਿਲ ਕੀਤਾ ਜਾਂਦਾ, ਰੀਤੀ ਰਿਵਾਜ਼, ਪਰੰਪਰਾਵਾਂ, ਲੋਕ ਰੀਤਾਂ ਆਦਿ ਇਸ ਪ੍ਰਕਾਰ ਦੇ ਨਿਯੰਤਰਣ ਵਿੱਚ ਆ ਜਾਂਦੇ ਹੈ। ਐਂਡ ਥਰਡ ਹੈ ਸਹਿਜ ਨਿਯੰਤਰਣ, ਆਟੋਮੈਟਿਕ ਕੰਟਰੋਲ। ਇਸ ਵਿੱਚ ਵਿਅਕਤੀ ਦੇ ਆਪਣੇ ਆਦਰਸ਼, ਆਦਤਾਂ, ਕੀਮਤਾਂ ਆਦਿ ਆ ਜਾਂਦੀਆਂ ਜਿਹੜੇ ਉਸਦੇ ਬਿਹੇਵੀਅਰ ਉੱਪਰ ਕੰਟਰੋਲ ਰੱਖਦੇ ਆ। ਵਿਅਕਤੀ ਇਹਨਾਂ ਨੂੰ ਬੜੇ ਆਰਾਮ ਦੇ ਨਾਲ ਸਵੀਕਾਰ ਕਰ ਲੈਂਦਾ, ਕਿਉਂਕਿ ਵਿਅਕਤੀ ਆਪਣੇ ਆਪ ਹੀ ਇਹਨਾਂ ਨੂੰ ਲਾਗੂ ਕਰਦਾ। ਐਂਡ ਫੋਰਥ ਹੈ ਮੋਰ ਆਟੋਮੈਟਿਕ ਸੋਸ਼ਲ ਕੰਟਰੋਲ, ਵਧੇਰੇ ਸਹਿਜ ਨਿਯੰਤਰਣ। ਇਸ ਦੇ ਵਿੱਚ ਪ੍ਰਤੱਖ ਸਮੂਹਿਕ ਇੱਛਾਵਾਂ, ਤਜ਼ਰਬਿਆਂ ਆਦਿ ਨੂੰ ਸ਼ਾਮਿਲ ਕੀਤਾ ਜਾਂਦਾ। ਨੈਕਸਟ ਸੋਸ਼ਲ ਕੰਟਰੋਲ ਲੇਪੀਅਰ ਦੇ ਦੁਆਰਾ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ ਹੈ, ਆਟੋਕ੍ਰੈਟਿਕ ਐਂਡ ਡੈਮੋਕ੍ਰੇਟਿਕ ਕੰਟਰੋਲ, ਸੱਤਾਵਾਦੀ ਅਤੇ ਲੋਕਤੰਤਰੀ ਨਿਯੰਤਰਣ। ਲੇਪੀਅਰ ਨੇ ਸੋਸ਼ਲ ਕੰਟਰੋਲ ਨੂੰ ਸੱਤਾਵਾਦੀ ਅਤੇ ਲੋਕਤੰਤਰੀ ਦੋ ਭਾਗਾਂ ਦੇ ਵਿੱਚ ਵੰਡਿਆ। ਲੇਪੀਅਰ ਦਾ ਕਹਿਣਾ ਹੈ ਕਿ ਜਦੋਂ ਕੋਈ ਪ੍ਰਸ਼ਾਸਕੀ ਸੰਸਥਾ ਜਾਂ ਦੰਡ ਦੇਣ ਵਾਲਾ ਵਿਅਕਤੀ ਸਮਾਜ ਦੁਆਰਾ ਪ੍ਰਮਾਣਿਤ ਸੰਗਠਨਾਂ ਤੋਂ ਇਲਾਵਾ ਕਿਸੇ ਦੂਜੇ ਟੀਚੇ ਦੀ ਪ੍ਰਾਪਤੀ ਲਈ ਦਮਨ ਜਾਂ ਸ਼ਕਤੀ ਦੀ ਵਰਤੋਂ ਕਰਦਾ, ਤਦੋਂ ਇਸ ਤਰ੍ਹਾਂ ਨਾਲ ਕਾਇਮ ਕੀਤੇ ਗਏ ਨਿਯੰਤਰਣ ਨੂੰ ਸੱਤਾਵਾਦੀ ਜਾਂ ਨਿਰੰਕੁਸ਼ ਨਿਯੰਤਰਣ ਕਿਹਾ ਜਾਂਦਾ। ਸੱਤਾਵਾਦੀ ਨਿਯੰਤਰਣ ਵਿੱਚ ਸ਼ਕਤੀ ਦੀ ਵਰਤੋਂ ਆਮ ਲੋਕਾਂ ਦੀਆਂ ਇੱਛਾਵਾਂ ਦੇ ਵਿਰੁੱਧ ਹੁੰਦੀ ਹੈ। ਜੇਕਰ ਸੱਤਾਧਾਰੀ ਸ਼ਕਤੀ ਦੀ ਵਰਤੋਂ ਸਮਾਜ ਦੀਆਂ ਪਰੰਪਰਾਵਾਂ, ਸਮਾਜਿਕ ਕਦਰਾਂ ਕੀਮਤਾਂ ਅਤੇ ਪ੍ਰਮਾਣਿਤ ਵਿਹਾਰਾਂ ਦੇ ਉਲਟ ਕਰਦੇ ਹਨ ਤਾਂ ਇਸ ਨੂੰ ਸੱਤਾਵਾਦੀ ਨਿਯੰਤਰਣ ਕਿਹਾ ਜਾਵੇਗਾ। ਨਿਰੰਕੁਸ਼ ਅਤੇ ਤਾਨਾਸ਼ਾਹ ਸ਼ਾਸਕਾਂ ਦੁਆਰਾ ਇਸ ਕਿਸਮ ਦਾ ਨਿਯੰਤਰਣ ਰੱਖਿਆ ਜਾਂਦਾ। ਸੱਤਾਵਾਦੀ ਨਿਯੰਤਰਣ ਰੱਖਣ ਲਈ ਧਮਕੀਆਂ, ਕੂਟਨੀਤੀ, ਅਧਿਕਾਰ ਪ੍ਰਦਰਸ਼ਨ, ਗੁਪਤ ਸੰਗਠਨ, ਲਾਲਚ ਅਤੇ ਕੂਟਨੀਤਿਕ ਏਜੰਸੀਆਂ ਆਦਿ ਦਾ ਸਹਾਰਾ ਲਿਆ ਜਾਂਦਾ। ਡੈਮੋਕ੍ਰੇਟਿਕ ਨਿਯੰਤਰਣ ਵਿੱਚ ਵਿਅਕਤੀਆਂ ਨੂੰ ਸਵੈ ਇੱਛਾ ਦੇ ਨਾਲ ਇੱਕ ਹੋਰ ਕਿਸਮ ਦਾ ਆਚਰਣ ਕਰਨ ਲਈ ਪ੍ਰੇਰਿਤ ਕੀਤਾ ਜਾਂਦਾ। ਇਸ ਵਿੱਚ ਵਿਅਕਤੀਆਂ ਨੂੰ ਸੰਤੁਸ਼ਟ ਕਰਨ ਲਈ ਆਪਸੀ ਵਾਰਤਾਲਾਪ, ਡਾਇਲੋਗ ਕਰਾਏ ਜਾਂਦੇ ਹੈ। ਸੱਤਾਵਾਦੀ ਨਿਯੰਤਰਣ ਵਿੱਚ ਧਮਕੀ ਅਤੇ ਸਰੀਰਕ ਕਸ਼ਟ ਦਾ ਸਹਾਰਾ ਲਿਆ ਜਾਂਦਾ, ਜਦਕਿ ਡੈਮੋਕ੍ਰੇਟਿਕ ਲੋਕਤੰਤਰੀ ਨਿਯੰਤਰਣ ਵਿੱਚ ਵਿਅਕਤੀਆਂ ਨੂੰ ਪੁਰਸਕਾਰ ਅਤੇ ਭਾਵਾਤਮਕ ਪ੍ਰੇਰਨਾਵਾਂ, ਇੰਸਪੀਰੇਸ਼ਨ ਦੁਆਰਾ ਕੰਟਰੋਲ ਦੇ ਵਿੱਚ ਰੱਖਿਆ ਜਾਂਦਾ। ਇੱਛੁਕ ਆਗਿਆਕਰਤਾ, ਅਨੁਭਵ, ਵਾਰਤਾਲਾਪ, ਸਮਾਜਿਕ ਉਤਸ਼ਾਹ ਆਦਿ ਲੋਕਤੰਤਰੀ ਨਿਯੰਤਰਣ ਦੇ ਮੁੱਖ ਸਾਧਨ ਮੰਨੇ ਗਏ ਹੈ। ਹਿਟਲਰ ਅਤੇ ਮੋਸੋਲੀਨੀ ਦਾ ਨਿਯੰਤਰਣ ਸੱਤਾਵਾਦੀ ਸੀ, ਜਦੋਂ ਕਿ ਲੋਕਤੰਤਰੀ ਦੇਸ਼ਾਂ ਵਿੱਚ ਕੰਟਰੋਲ ਲੋਕਤੰਤਰੀ ਪ੍ਰਣਾਲੀ ਦੇ ਦੁਆਰਾ ਰੱਖਿਆ ਜਾਂਦਾ। ਨੈਕਸਟ ਹੈ ਸਧਾਰਨ ਤੌਰ 'ਤੇ ਸੋਸ਼ਲ ਕੰਟਰੋਲ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਜਾ ਸਕਦਾ, ਰਸਮੀ ਫਾਰਮਲ ਕੰਟਰੋਲ ਅਤੇ ਗੈਰ ਰਸਮੀ ਇਨਫਾਰਮਲ ਸੋਸ਼ਲ ਕੰਟਰੋਲ। ਫਾਰਮਲ ਸੋਸ਼ਲ ਕੰਟਰੋਲ ਉਹ ਹੁੰਦਾ
ਜਦੋਂ ਸਮਾਜ ਦੇ ਮੈਂਬਰਾਂ ਦੇ ਦੁਆਰਾ ਵਿਵਹਾਰ ਉਹਨਾਂ ਸਾਧਨਾਂ ਦੁਆਰਾ ਕੰਟਰੋਲ ਕੀਤਾ ਜਾਂਦਾ ਜਿਨ੍ਹਾਂ ਨੂੰ ਜਾਣ ਬੁੱਝ ਕੇ ਨਿਯੰਤਰਣ ਦੇ ਉਦੇਸ਼ ਤੋਂ ਬਣਾਇਆ ਗਿਆ ਹੁੰਦਾ, ਜਿਵੇਂ ਕਿ ਲਾਜ਼, ਕਾਨੂੰਨ, ਸਰਕਾਰ, ਪੁਲਿਸ, ਸੈਨਾ, ਜੇਲ੍ਹ ਅਤੇ ਦੂਸਰੇ ਪਨਿਸ਼ਮੈਂਟ ਦੇ ਸਾਧਨ। ਦੂਸਰਾ ਇਨਫਾਰਮਲ ਸੋਸ਼ਲ ਕੰਟਰੋਲ, ਉਹ ਨਿਯੰਤਰਣ ਹੁੰਦਾ ਜਦੋਂ ਸਮਾਜ ਦੇ ਮੈਂਬਰਾਂ ਦਾ ਵਿਵਹਾਰ ਉਹਨਾਂ ਸਾਧਨਾਂ ਰਾਹੀਂ ਕੰਟਰੋਲ ਕੀਤਾ ਜਾਂਦਾ ਜਿਨ੍ਹਾਂ ਦਾ ਨਿਰਮਾਣ ਰਸਮੀ ਢੰਗ ਨਾਲ ਜਾਣ ਬੁੱਝ ਕੇ ਨਹੀਂ ਕੀਤਾ ਜਾਂਦਾ, ਬਲਕਿ ਜੋ ਸਮਾਜ ਵਿੱਚ ਆਪਣੇ ਆਪ ਹੀ ਵਿਕਸਿਤ ਹੋ ਜਾਂਦੇ ਹੈ। ਇਹਨਾਂ ਨਿਯਮਾਂ ਦੀ ਪਾਲਣਾ ਸਮਾਜ ਦੁਆਰਾ ਕਰਵਾਈ ਨਹੀਂ ਜਾਂਦੀ। ਇਹਨਾਂ ਦੀ ਸ਼ਕਤੀ ਦਾ ਸੋਮਾ ਤਾਂ ਸੋਸ਼ਲ ਪ੍ਰੈਸ਼ਰ ਹੁੰਦਾ। ਗੈਰ ਰਸਮੀ ਨਿਯੰਤਰਣ ਵਿੱਚ ਅਜਿਹੀਆਂ ਵਿਧੀਆਂ ਜਿਵੇਂ ਧਰਮ, ਪਰਿਵਾਰ, ਲੋਕ ਰੀਤਾਂ, ਰਿਵਾਜ਼, ਲੋਕ ਰਾਏ ਅਤੇ ਰੂੜੀਆਂ ਆਦਿ। ਇਸ ਤਰ੍ਹਾਂ ਸੋਸ਼ਲ ਕੰਟਰੋਲ ਦੀਆਂ ਕਈ ਕਿਸਮਾਂ ਹੁੰਦੀਆਂ ਹਨ। ਵੱਖ ਵੱਖ ਵਿਦਵਾਨਾਂ ਨੇ ਆਪਣੇ ਆਪਣੇ ਦ੍ਰਿਸ਼ਟੀਕੋਣ ਦੇ ਅਨੁਸਾਰ ਸੋਸ਼ਲ ਕੰਟਰੋਲ ਦੀਆਂ ਇਹ ਸਾਰੀਆਂ ਕਿਸਮਾਂ ਦੱਸੀਆਂ ਹਨ। ਵਿਦ ਦਿਸ ਵੀ ਕਮ ਟੂ ਦੀ ਐਂਡ ਆਫ ਟੂਡੇਜ਼ ਵੀਡੀਓ। ਨੈਕਸਟ ਟਾਈਮ ਵੀ ਸ਼ੈਲ ਡਿਸਕਸ ਏਜੰਸੀਜ ਆਫ ਸੋਸ਼ਲ ਕੰਟਰੋਲ। ਟਿਲ ਦੈਨ, ਗੁੱਡ ਬਾਏ ਐਂਡ ਥੈਂਕਸ ਫੋਰ ਵਾਚਿੰਗ ਦਿਸ ਵੀਡੀਓ।